ਦੀ ਜੈ ਕਰਦੇ ਹੋਏ ਸਾਰੇ ਜਨਤਾ ਜਨਾਰਦਨ ਦੀ ਜੈ ਜੈਕਾਰ ਅੱਜ ਹੋਈ ਕਰਦੀ ਹੈ। ਔਰ ਮੈਂ ਤੁਸੀਂ ਸਾਫ ਸ਼ਬਦ ਚ ਅੱਜ ਸੁਣਾਈ ਕਰਨਾ, ਜਿਸ ਤਰੀਕੇ ਕਰਨੇ ਪਿਆਰ ਸਾਰੀ ਜਗ੍ਹਾ ਮਿਲੇ ਕਰਦਾ, ਆਸ਼ੀਰਵਾਦ ਮਿਲੇ ਕਰਦਾ। ਮਹਾਰਾਜ ਮੀਂਹ ਇਹ ਲੱਗਦਾ ਕੋਈ ਪਰਦੇ ਦੀ ਗੱਲ ਨਹੀਂ ਹੈ, ਮੀਂਹ ਲੱਗਦਾ ਇੱਕ ਤਰੀਕ ਤੁਸੀਂ ਆਸ਼ੀਰਵਾਦ ਦੇ ਰੂਪ ਚ ਵੋਟ ਪਾਉਣੇ, ਲੇਕਿਨ 8 ਤਰੀਕ ਜਿਹੜਾ ਰਿਜ਼ਲਟ ਨਿਕਲਣਾ ਉਹਦੇ ਜਨਤਾ ਜਨਾਰਦਨ ਤੁਹਾਡੀ ਸਾਰੇ ਦੀ ਜੀਤ ਪੱਕੀ ਹੈ, ਪੱਕੀ ਹੈ, ਪੱਕੀ। ਕਈ ਸਾਰੇ ਮੁੱਦੇ ਇੱਥੇ, ਚਾਹੇ ਜੋਜੜਾ ਤਲਾਅ ਦਾ ਇੱਥੇ ਸੜਕ ਦੀ ਗੱਲ ਹੋਵੇ, ਹਾਲਤ ਬੜੀ ਬੁਰੀ। ਸਾਡੇ ਇੱਥੇ ਅਲਾਟਮੈਂਟ ਦੀ ਗੱਲ ਹੋਵੇ, ਕੋਈ ਕੈਂਸਲ ਕਰਨ ਦੀ ਗੱਲ ਕਰੇ ਕਰਦਾ, ਲੇਕਿਨ ਮੈਂ ਤੁਸੀਂ ਵਿਸ਼ਵਾਸ ਦਿਲਾਉਣਾ ਮੇਰਾ ਜਿਹੜਾ ਹੁਣ ਇੱਥੇ ਦਾ ਵੋਟ ਹੈ, ਪਹਿਲੇ ਮੇਰਾ ਵੋਟ ਜ਼ਰੂਰ ਸੈਲੇ ਤਲਾਹ ਮਿਊਂਸਪੈਲਿਟੀ, ਤਾਂ ਮੈਂ ਪ੍ਰੈਜੀਡੈਂਟ ਮਿਊਂਸਪੈਲਿਟੀ ਦਾ ਰਿਹਾ ਹਾਂ। ਹੁਣ ਜਿਹੜਾ ਮੇਰਾ ਵੋਟ ਹੈ ਉਹ ਇੱਥੇ ਖਰੂਨੀ ਪੰਚਾਇਤ, ਔਰ ਖਰੂਨੀ ਪੰਚਾਇਤ ਦਾ ਵੋਟ ਹੋਣ ਦਾ ਮਤਲਬ ਹੈ ਕਿ ਹੁਣ ਕੋਈ ਵੀ ਐਡਮਿਨਿਸਟ੍ਰੇਸ਼ਨ ਦਾ ਬੰਦਾ, ਕੋਈ ਸਰਕਾਰ ਦਾ ਬੰਦਾ, ਕੋਈ ਪੁਲਿਸ ਦਾ ਬੰਦਾ ਹੁਣ ਤੁਹਾਡੇ ਵਾਲੇ ਪਾਸੇ ਅੱਖ ਚੁੱਕੀਏ ਦਿਖੀ ਨਹੀਂ ਸਕਦਾ, ਕਿਉਂਕਿ ਤੁਹਾਡਾ ਆਪਣਾ ਜਖਤ, ਆਪਣਾ ਭੈਣ ਦਾ ਭਰਾ, ਆਪਣੇ ਮਾਂ ਦਾ ਪੁੱਤਰ ਤੁਹਾਡਾ ਹੁਣ ਵਿਧਾਇਕ ਬਣਨੇ 8 ਤਰੀਕ ਜਾਰੀ ਕਰਦਾ। ਉਹਦਾ ਕਾਰਨ ਹੈ ਕੇਵਲ ਪਵਨ ਖਜੂਰੀਆ ਇੱਕ ਨਾਂ ਹੈ ਜਿਹੜਾ ਚੁਣਾਵ ਲੜੇ ਕਰਦਾ, ਬਾਕੀ ਇਸ ਵਿਧਾਨ ਸਭਾ ਦੇ ਅੰਦਰ ਇੱਕ MLA ਨਹੀਂ ਬਣੇ ਕਰਦਾ, ਹਜ਼ਾਰਾਂ MLA ਬਣੇ ਕਰਦੇ, ਕਿਉਂਕਿ ਚੁਣਾਵ ਜਿਹੜਾ ਜਨਤਾ ਜਨਾਰਦਨ ਲੜੇ ਕਰਦੀ। ਇਹ ਚੁਣਾਵ ਇਕੱਲੇ ਮੈਂ ਨਹੀਂ, ਇਸ ਵਿਧਾਨ ਸਭਾ ਦੇ ਅੰਦਰ ਰਹਿਣ ਵਾਲੀ ਹਰ ਮਾਂ ਲੜੇ ਕਰਦੀ, ਹਰ ਭਰਾ ਲੜੇ ਕਰਦਾ, ਹਰ ਯੁਵਾ ਲੜੇ ਕਰਦਾ, ਹਰ ਬਜ਼ੁਰਗ ਲੜੇ ਕਰਦਾ, ਕਿਉਂਕਿ ਅਨਿਆਂ ਦੇ ਖਿਲਾਫ ਲੜਾਈ, ਧਰਮ ਅਤੇ ਅਧਰਮ ਦੇ ਉੱਪਰ ਅਸਲ ਧਰਮ ਦੇ ਉੱਪਰ ਚੱਲਣਾ। ਇਹਨਾਂ ਟਿੱਟੇ ਦੀ ਗੱਲ ਕੀਤੀ, ਟਿੱਟ ਕੱਟੀ, ਉਹਦਾ ਵੀ ਕੋਈ ਦੁੱਖ ਨਹੀਂ, ਪਹਿਲੇ ਵੀ ਕੰਮ ਕੀਤਾ, ਅੱਗੇ ਵੀ ਕਰਦੇ, ਲੇਕਿਨ ਕੁਛ ਠੱਗ ਲੋਕ, ਕੁਛ ਸਰਕਾਰ ਦੇ ਠੱਗ ਲੋਕ ਹੁੰਦੇ ਜਿਹੜੇ ਸਾਡੇ ਦਲਿਤ ਸਮਾਜ ਕੀ ਕੁਦੇ ਨਾ ਕੁਦੇ ਨੀਚਾ ਦੱਸਣ ਦੀ ਕੋਸ਼ਿਸ਼ ਕਰਦੇ। ਲੇਕਿਨ ਅੱਜ ਤੁਹਾਡੇ ਮਾਧਵ ਕੰਡਿਆਂ ਵਿੱਚ ਸਰਾਈ ਦੇਣਾ ਕਿ 8 ਤਰੀਕ ਦੇ ਬਾਅਦ ਆਪਣਾ ਗੋਰੀ ਬਿਸਤਰਾ ਸਾਂਭੀ ਲਾਇਓ, ਜਿਹੜਾ ਮੇਰੇ ਇਸ ਸਮਾਜ ਵਾਲੇ ਪਾਸੇ ਦਿਖਣ ਅਸੀਂ ਉਹਦਾ ਮੂੰਹ ਤੋੜ ਜਵਾਬ ਦੇ। ਅੱਜ ਤੁਸੀਂ ਬੜੀ ਮਜ਼ਬੂਤੀ ਕਰਨੇ ਅੱਜ ਆਪਣਾ ਆਸ਼ੀਰਵਾਦ ਦਿੱਤਾ, ਪੂਰਾ ਪਿਆਰ ਦਿੱਤਾ, ਅੱਜ ਮੈਂ ਤੁਸੀਂ ਵਿਸ਼ਵਾਸ ਦਿਲਾਈ ਦਿੰਦਾ ਕਿ ਤੁਹਾਡਾ ਜਗਤ ਜਿਸਲੇ MLA ਬਣਨ, ਦੁਨੀਆਂ ਦੀ ਕੋਈ ਤਾਕਤ ਨਹੀਂ, ਤੇ ਤੁਹਾਡੇ ਜਿੰਨੇ ਮੁੱਦੇ ਹਨ ਉਹ ਸਾਰੇ ਇੱਥੇ ਸਰਕਾਰ ਦੀ ਹੱਲ ਨਹੀਂ ਕਰਨ, ਤੇ ਤੁਸੀਂ ਇੱਥੇ ਗੱਲ ਕਰ। ਅੱਜ ਸੁਰਿੰਦਰ ਸਿੰਘ ਨੇ ਬੜੀ ਸਾਫ਼ ਸ਼ਬਦ ਜੇ ਗੱਲ ਕੀਤੀ ਹੈ, ਉਹਨਾਂ ਆਖਿਆ ਸਰ ਸਾਥੀਏ ਸਾਰੇ ਰਲੀਏ ਕੰਮ ਕਰਨਾ, ਔਰ ਇੱਕ ਕੰਮ ਅਸਾਂ ਸੋਚੀ ਸਮਝੀਏ ਤੁਹਾਡੇ ਵਿੱਚ ਬਹੀਏ, ਉਹਨੇ ਕੰਮ ਕੀ ਕਰਾਉਣੇ ਵਾਸਤੇ ਸਰਕਾਰ ਕੀ ਮਜ਼ਬੂਰ ਕਰ। ਲੇਕਿਨ ਸਰਿਆਲਾ 28 ਤਰੀਕ, ਅੱਜ ਤਰੀਕ ਨੀ ਹੈ, 19 28 ਤਰੀਕ ਮੋਦੀ ਗਰਾਊਂਡ ਬੱਟਲ ਵਾਲੀ ਚ ਅਸੀਂ ਇੱਕ ਬਹੁਤ ਵੱਡੀ ਰੈਲੀ ਰੱਖਾਂਗੇ। ਰੈਲੀ ਦਾ ਮਤਲਬ ਕੀ ਹੈ, ਜਿਸਲੇ ਅਸੀਂ ਕੋਈ ਸਤਸੰਗ ਸੁਣਨੇ ਹੀ ਜਾਂਦੇ ਹਾਂ, ਘਰਾਂ ਬੜੀ ਇੱਕ ਅੱਛੀ ਸੋਚ ਲਈ ਦੇ ਰਹੇ ਹੋਣੇ ਕਿ ਅਸੀਂ ਪ੍ਰਵਚਨ ਸੁਣਨੇ, ਸਤਸੰਗ ਸੁਣਨਾ ਤਾਂ ਕਿ ਸਾਡਾ ਜੀਵਨ ਨਿਹਾਲ ਹੋਵੇ। ਇਸੇ ਤਰੀਕੇ ਨਾਲ ਇੱਕ ਸਤਸੰਗ ਸਮਝ ਲਓ, ਰੈਲੀ ਘੱਟ ਸਤਸੰਗ ਜ਼ਿਆਦਾ। ਇਸ ਵਾਸਤੇ ਮੋਦੀ ਗਰਾਊਂਡ ਦੇ ਵਿੱਚ 28 ਤਰੀਕ ਪੂਰੇ ਪਰਿਵਾਰ ਕੰਨੇ ਆਉਣ, ਕਿਉਂਕਿ ਮੈਂ ਤੁਹਾਡੇ ਇੱਥੇ ਨਜ਼ਦੀਕ ਪੰਚਾਇਤ ਦਾ ਰਹਿਣੇ ਵਾਲਾ, ਤੁਹਾਡੇ ਨਜ਼ਦੀਕ ਪੰਚਾਇਤ ਦਾ ਵੋਟਰ ਹੈ, ਆਹ ਸਾਰੇ ਪਰਿਵਾਰ ਦੇ ਨਾਤੇ ਰਹਿਣੇ ਵਾਲੇ। ਮੈਂ ਬਾਲੀ ਸਾਰੇ ਅੱਛੇ ਤਰੀਕੇ ਕਰਨੇ ਵੀ ਜਾਣਦਾ,
ਕਿ ਸਾਡਾ ਕਿਸ ਤਰੀਕੇ ਕਰਨਾ, ਰੋਣਾ ਬੋਲਣਾ ਕਿਸ ਤਰੀਕੇ ਕਰਨਾ, ਅਸੀਂ ਗੱਲ ਕਰਦੇ ਹਾਂ। ਮੈਂ ਤੁਸੀਂ ਇੱਕ ਵਿਸ਼ਵਾਸ ਦਿਲਾਉਣਾ, ਇਹ ਜਿਹੜੀ ਅਸੀਂ ਰੈਲੀ ਰੱਖੀ ਹੈ ਇਹ ਤੁਹਾਡੇ ਸਾਰਿਆਂ ਦੇ ਵਾਸਤੇ, ਇਸ ਵਾਸਤੇ ਰੱਖੀ ਕਿ ਅੱਜ ਸਾਰੇ ਇਹ ਇਕੱਠਾ ਹੋਈਏ, ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਲੈਣਾ ਚਾਹੁੰਦੇ ਹਾਂ ਤਾਂ ਕਿ ਸਾਡਾ ਹੌਸਲਾ ਹੋਰ ਬੁਲੰਦ ਹੋਵੇ। ਸਤਸੰਗ ਕਰੀਏ, ਸਾਡਾ ਜੀਵਨ ਨਿਹਾਲ ਹੋਇਆ ਉਸ ਤਰੀਕੇ ਦਾ ਜਿਹਨੇ ਕੋਲ ਤੀਰਥ ਕਰਨੇ ਜਾਂਦੇ, ਤੀਰਥ ਕਰਨੇ ਜਾਂਦੇ ਪੂਰੇ ਪਰਿਵਾਰ ਕਰਨੇ ਜਾਣਾ ਪਸੰਦ ਕਰਦੇ ਤਾਂ ਕਿ ਸਾਡਾ ਜੀਵਨ ਠੀਕ ਚੱਲਾ। ਇਹ ਵੀ ਸੇਮ ਉਸੇ ਤਰੀਕੇ ਦੀ ਰੈਲੀ ਹੈ, ਅਸਾਂ ਪੂਰੇ ਪਰਿਵਾਰ ਕਰਨੇ 28 ਤਰੀਕ ਉੱਥੇ ਜਾਣਾ ਔਰ ਵਾਪਸ ਆਈਏ ਪਹਿਲੀ ਤਰੀਕ। 7 ਨੰਬਰ ਸੀਰੀਅਲ ਨੰਬਰ 1, 2, 3, 4, 5, 6, 7 7 ਨੰਬਰ ਸੀਰੀਅਲ ਨੰਬਰ ਦੇ ਅੱਗੇ ਸਿਲਾਈ ਮਸ਼ੀਨ ਦੇ ਅੱਗੇ ਬਟਨ ਦਵਾਈਏ, ਤੁਸੀਂ ਅਸੀਂ ਕਾਮਯਾਬ ਕਰਨਾ। ਔਰ ਉਹਦੇ ਬਾਅਦ 8 ਤਰੀਕ ਜਿਹੜੇ ਸਾਡੀ ਨਿਕਲੀ ਹੈ, ਸਾਡੀ ਜੀਤ ਪੱਕੀ ਹੋ, ਤੁਹਾਡੀ ਸਾਰੀ ਦੀ ਸਾਂਝੀ, ਸਾਡੀ ਸਾਰੇ ਦੀ ਜੀਤ ਪੱਕੀ ਹੋ ਗਈ। ਉਹਦੇ ਬਾਅਦ ਤੁਸੀਂ ਘਰ ਮਸਤ ਹੋਈ ਰਹੋ। ਕੋਈ ਸਰਕਾਰ ਦਾ ਆਦਮੀ, ਕੋਈ ਐਡਮਿਨਿਸਟ੍ਰੇਸ਼ਨ ਦਾ ਆਦਮੀ ਤੁਹਾਡੇ ਵਾਲੇ ਪਾਸੇ ਆਈਏ, ਤੁਸੀਂ ਦੁੱਖ ਦੇ ਨਹੀਂ ਕਦੇ ਨਹੀਂ ਸੋਚਣਾ, ਇਹ ਮੈਂ ਤੁਸੀਂ ਗਾਰੰਟੀ ਦੇ। ਇਸ ਵਾਸਤੇ ਹੁਣ ਜ਼ਿਆਦਾ ਗੱਲ ਨਹੀਂ ਕਰਨੀ, ਮੈਂ ਲਾਸਟ ਵਿੱਚ ਇੱਕ ਵਾਰ ਫਿਰ ਦੁਬਾਰਾ ਤੁਹਾਡੇ ਅੱਗੇ ਹੱਥ ਜੋੜੀਏ, ਤੁਹਾਡੇ ਅੱਗੇ ਆਗਰਾ ਕਰਨਾ, ਨਿਵੇਦਨ ਕਰਨਾ, ਇਹ ਜਿਹੜੇ 5-7 ਦਿਨ ਨਾਲ ਅਸੀਂ ਸੰਭਾਲੇ ਨੇ, ਸਾਡੇ ਬਜ਼ੁਰਗ ਬੈਠੇ ਨੇ, ਸਾਡੇ ਸਾਰੇ ਸਾਥੀ ਬੈਠੇ ਨੇ, ਮਾਤਾ ਭੈਣਾਂ, ਮੈਂ ਤੁਹਾਡੇ ਅੱਗੇ ਇੱਕ ਵਾਰ ਪੂਰਾ ਨਿਵੇਦਨ ਕਰੇ ਕਰਨਾ, ਕਿਉਂਕਿ ਇਹ ਜਿਹੜਾ ਅਸ ਚੁਣਾਵ ਲੜੇ ਕਰਦੇ ਹਾਂ, ਇਹ ਜਨਤਾ ਦਾ ਫੈਸਲਾ, ਉਹਦੇ ਮੁਤਾਬਿਕ ਚੁਣਾਵ ਲੜੇ। ਇਸ ਵਾਸਤੇ ਇਹ 5-7 ਦਿਨ ਅਸੀਂ ਆਪਣੇ ਸੰਭਾਲ ਕਰੀਏ, ਪਹਿਲੀ ਤਰੀਕ ਵੋਟ ਦੇਣਾ ਮਸ਼ੀਨ ਦੇ ਅੱਗੇ ਪਾਉਣਾ, ਤਾਂ ਕਿ ਬੱਚੇ ਦਾ ਭਵਿੱਖ ਜਿਹੜਾ ਅਸਾਂ ਉਜਵਲ ਬਣਾ। ਇਹੋ ਆਪਣੀ ਬਾਣੀ ਬਣਾ ਕੇ ਧੰਨਵਾਦ, ਜੈ ਹਿੰਦ।